ਜਾਂ ਦਿਨ ਦੁਬਾਰਾ ਆ ਜਾਣ। ਗੈਸ 12 ਸੈਂਟ ਨਜ਼ਾਰਾ ਹੀ ਆ ਜਾਏ। ਅੱਜ ਕੱਲ੍ਹ ਤਾਂ 12 ਸੈਂਟ ਵੱਧਦੇ ਆ ਰਾਤੋਂ ਰਾਤ। ਆਹ ਵਾਲਾ ਹੀ ਪੁਰਾਣਾ ਜਿਹਾ ਲੱਗਦਾ ਟਰੱਕ। ਇਹ ਤਾਂ ਸਟੀਅਰਿੰਗ ਤਾਂ ਪੂਰਾ ਸਿੱਧਾ ਹੀ ਆ। ਆਹੋ, ਮੈਂ ਹੂੰ ਮਰਦ ਟਾਂਗੇ ਵਾਲਾ। ਵਾਹ ਕਿਵੇਂ ਦਾ ਨਾ। ਇੱਕ ਆ ਵਿੱਚ ਤਾਂ ਨੰਬਰਸ ਲਿਖੇ, ਉਹਦੇ ਚ ਵੀ ਲਿਖੇ ਹੋਏ ਨੰਬਰ। ਆ ਵੇ ਲੱਗੇ ਹੈਗੇ ਇੱਥੇ ਚੱਕੇ ਇਹਨਾਂ ਨੇ। ਲੱਗਦਾ ਤਾਂ ਉਹ ਸਨੋ ਟਰੱਕ ਆ ਯਾ। ਤੇ ਆ ਕਮਾਨ ਨੂੰ ਉੱਥੇ ਅਲੱਗ ਬੰਦੇ ਖੜਦੇ ਹੋਣੇ ਮੈਨੂੰ ਲੱਗਦਾ, ਹਨਾ। ਆ ਸਟੀਅਰਿੰਗ ਲਾਏ ਦੋ। ਆगे तो चलता होगा। ਇਹਦੇ ਟਾਇਰ ਕਿੰਨੇ ਪਤਲੇ ਆ, ਇਹਦਾ ਹੱਥ ਸਮੋਸਰਾ ਡੁੱਟਾ हैप्पी 100 ईयर आ ये इलेक्ट्रिक मॉडल। ਇਲੈਕਟ੍ਰਿਕ। हाँ वो 1911 DC ਇਲੈਕਟ੍ਰਿਕ ਮੋਟਰ। हाँ 15 MPH ਦੀ ਟੋਟਲ ਟਾਪ ਸਪੀਡ। ये कहते हुण इलैक्ट्रिक आन लगे। इलैक्ट्रिक दे कद ही चलते पे। खिडौने ਹਾਈ ਕਿੰਨੇ ਸੋਹਣੇ ਆ। यार ਇਹ ਨਹੀਂ ਵੇਚਦੇ। ਬੈਲੂਨ ਟਾਇਰਸ। वो लैके जाना जी बेचते होना। वो गैट्सबी बलून टायर्स इधर ही पे ने। हाँ वे सारा लिखा वो इलेक्ट्रिक ट्रक बारे। एक ही चीज़ें ने हैट पिन और हैट वाली पिन लगनी यूपीएस। चल आ जा इधर। काफी तगड़ा है ये। सुन रखा कि मैं सुनने की ट्रक खड़े ने। ऐसे ड्रोन लिया के डाना चाहिए यार ਉੱਤੇ ਉਹਦੇ ਕਿੰਨੇ ਸੋਹਣੇ ਉਹ ਲੱਗੇ ਹੋਏ ਨੇ ਬੋਰਡ। ਫਿਲਿਪਸ ਦਾ ਲੱਗਾ ਆ, ਐਨਕੋ ਦਾ ਲੱਗਾ ਆ, ਸਿਨਕਲੇਅਰ ਦਾ। हाँ ओवर साइज लोड वाला। ਤੇ ਉਹ ਸਹੀ 9 ਇੰਟਰਨੈਸ਼ਨਲ ਆ ਇਹ। Down the scale molding low company। और ट्रैक्टर खड़ा पीछे 1910 का। आहो किन्ना वधिया ना है। जीप वालियां दा 70+ MPH स्पीड भी मैक्स।
ਫਿਰ ਵੇਚ ਦੇਣ ਕਿਤੇ ਆ ਖਰੀਦੀ ਆ ਹਾਰ ਵੀ ਦੇ ਦਿਓ ਸਾਨੂੰ ਇਹਨੂੰ ਤੇ ਹਾਏ ਨਾ 75 ਫੋਰ ਦੀ ਹੈ ਘਰੇ ਤਾਂ ਅੱਗੇ ਜਾਣ ਨੂੰ ਦਿਲ ਨਹੀਂ ਕਰਦਾ ਹਾਰ ਵਿੱਚ ਹੀ ਰਹਿੰਦੇ ਆ ਯਾ F250 ਆ ਨਾ 8 ਸਿਲੰਡਰ ਬਿਗ ਜੌਬ ਇਹ ਵੀ ਫੋਰਡ ਦਾ ਹੀ ਆ ਲੱਗਦਾ ਨਹੀਂ ਫਾਇਰ ਵਾਲਾ ਹੁੰਦਾ ਉੱਤੇ ਉਹ ਕਿੰਨੇ ਸੋਹਣੇ ਲਾਏ ਇਹਨਾਂ ਨੇ ਬਾਜੇ ਦੇ 15 ਸਪੀਡ ਟਵਿਨ ਸਟਿੱਕ ਯਾ ਹਨਾ ਉੱਤੇ ਦਾ ਫਿਰ 1925 ਦੀ ਹੈ ਡਗਲਸ ਫਿਊਲ ਟੈਂਕ ਫਿਊਲ ਟੈਂਕ ਇਹ ਕਾਸ਼ ਨੂੰ ਬੁੱਕ ਕਰਕੇ ਹੀ ਆਪਾਂ ਇਹ ਲੈ ਕੇ ਜਾਇਆ ਕਰ ਆ ਗੱਡੀ ਆ ਦੇਖੋ ਪੈਡੀ ਵੀਗਨ ਉਹ ਕਿੰਨੀ ਵਧੀਆ ਸਾਂਭੀ ਹੋਈ ਆ ਸਮੋਕ ਵਗੈਰਾ ਅਰੇ ਤੇ ਉਹ ਹੈ ਆਹੋ ਸਨੋ ਉੱਤੇ ਹੋਰ ਕੀ ਕਹਿੰਦਾ ਮੈਂ ਸਨੋ ਉਹ ਮੋਬਾਈਲ ਜਿਹੜੇ ਅੱਜ ਕੱਲ ਉਹ ਸਕੂਟਰੀ ਜੀ ਹੁੰਦੀ ਚਲਾਉਂਦੇ ਆ ਉਹ ਚੀਜ਼ ਆ ਨਾ ਕਿੰਨੀ ਵਧੀਆ ਹੈ ਮੇਰੇ ਸੈਂਟੇ ਦੇ ਥੱਲੇ ਲੱਗੇ ਹੁੰਦੇ ਸਪਰੇ ਦੇ ਲੱਗੇ ਹੁੰਦੇ ਮੇਰੇ ਖਿਆਲ ਲਾਈਟ ਸਟਾਈਲ ਵਾਲਾ ਟਰੱਕ ਹੈ ਨਾ ਇੱਥੇ ਸੂਰ ਲੈ ਕੇ ਜਾਂਦੇ ਆ ਡਬਲ ਟ੍ਰੇਲਰ ਹੈ ਹਾਂ ਖਾਣਾ ਬੇਕਨ मर्सिडीज भी आ गई मिलिट्री ट्रक है ना करो चेक मर्सिडीज द मिलिट्री ट्रक इंटरनेशनल खेतों में चलता है मेरी गड्डी आ गई ਇਹ ਉਹ ਹੀ ਯਾਰ ਮੈਨੂੰ ਲੱਗਦਾ ਵਧੀਆ ਹੈ ਨਾ ਕਿੰਨੀ ਇਹਦੇ ਨਾ ਦਰਵਾਜ਼ੇ ਐਟਲੀਸਟ ਇੱਕ ਗੇਟ ਜਿੰਨੇ ਮੋਟੇ ਤੇ ਉਹ ਜਿਹੜਾ ਸ਼ੀਸ਼ੇ ਦੇ ਉੱਤੇ ਲੱਗਾ ਨਾ ਸਿਲਵਰ ਜਿਹਾ ਸ਼ੀਸ਼ਾ ਪੂਰਾ ਬੁਲਟ ਪ੍ਰੂਫ ਆ ਜੇ ਅੰਦਰੋਂ ਕਿ ਉਹਨਾਂ ਨੇ ਗੋਲੀ ਚਲਾਣੀ ਨਾ ਉਹਨੂੰ ਉਤਾਰ ਕੇ ਉੱਥੇ ਤੇ ਗਨ ਲਗਾ ਕੇ ਪੁਲਿਸ ਵਾਲੇ ਅੰਦਰੋਂ ਗੋਲੀਆਂ ਚਲਾਉਂਦੇ ਹੈਗੇ ਅੱਛਾ ਜੀ ਹਾਂ ਉਹਦੇ ਉੱਪਰ ਵੀ ਸਾਈਡ ਤੇ ਵੀ ਲੱਗਾ ਹੈ ਇਹ ਉਤਰਦਾ ਯਾਰ ਪਿਸਤੌਲ ਸਾਊਂਡ ਨੂੰ ਆਏ
कर चेक। नहीं सारिया कंपनियां पे आ। WALCOTT engine, and a diesel versus gasoline engine। आएगा ये डीजल इंजन एंड ये कमिंस का वाला इंजन।
ਯੂਨਾਈਟਿਡ ਵਾਲਿਆਂ ਦੀ। ਯੂਨਾਈਟਿਡ ਵਾਲੇ ਵੀ ਵਾਹਵਾ ਪੁਰਾਣੇ ਆ। ਇਹ ਲੱਗਦਾ ਕੈਲੀਫੋਰਨੀਆ ਨੂੰ ਚੱਲਾ, ਚੇਨਾਂ ਪਾਈਆਂ ਇਹਨੇ। ਇਹ ਜੀ ਯੂਨਾਈਟਿਡ ਵੈਨ ਲਾਈਨਸ। ਓਏ ਹੋਏ 1954 ਡਾਇਮੰਡ ਬਿਊਟੀ। ਆ ਵੀ ਬਿਊਟੀ ਆ, ਇਹ ਵੀ ਡਾਇਮੰਡ ਹੀ ਆ। ਇਹ ਪੂਰਾ ਸਟੀਲ ਦੇ ਟਰੱਕ ਬਣਾਇਆ ਲੱਗਦਾ ਇਹਨਾਂ ਨੇ। ਆਹ ਇਹਦਾ ਨਾਮ ਵੀ ਆ ਐਜ ਕੰਪ ਸਟੀਲ। ਅੱਗੇ ਪੂਰਾ ਟਰੱਕ ਖੜਾ। ਹਾਂ ਕਿਆ ਚੱਲ ਪੀਏ ਫਿਰ। ਬੋਤਲਾਂ ਪਈਆਂ ਵਿੱਚ। ਡਰਿੰਕ ਕੋਕਾ ਕੋਲਾ ਐਂਡ ਬੋਟਲਸ, ਬਟ ਡਾਈਟ ਨਹੀਂ ਹੈਗਾ ਯਾਰ। ਉਹ ਸੋਲਿਡ ਰਬਰ ਟਾਇਰ ਪ੍ਰੈਸ। ਇਹ ਚੱਲਾ ਜੀ ਓਵਰਲੋਡ, ਓਵਰਸਾਈਜ਼ ਲੋਡ ਲੈ ਕੇ। ਕੈਟਰਪਿਲਰ 60 ਧਰੀ ਹੈ ਉੱਤੇ ਇਹਨਾਂ ਨੇ। ਥੈਂਕ ਯੂ। ਰੋਜਰਸ ਟ੍ਰੇਲਰ ਆ ਐਂਡ ਮੈਕ ਦਾ ਟਰੱਕ ਆ। ਉਹ ਸ਼ਿਟ ਮੈਨ, ਟਰੱਕ ਦੇਖੋ ਕਿੱਦਾਂ ਦਾ। ਇਹ ਟਰੱਕ ਹੈ।